ਪਰਨੀਤ ਕੌਰ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਐਮਪੀ ਤਾਂ ਸੰਭਾਲ ਨਹੀਂ ਹੁੰਦੇ, ਉਹ ਪੰਜਾਬ ਨੂੰ ਕੀ ਚਲਾਏਗਾ। ਇਸ ਪਾਰਟੀ ਵਿੱਚ ਯੂਪੀ ਤੇ ਬਿਹਾਰ ਤੋਂ ਆਏ ਲੋਕਾਂ ਨੂੰ ਪੰਜਾਬ ਦੇ ਧਰਮ ਤੇ ਸੰਸਕ੍ਰਿਤੀ ਬਾਰੇ ਕੋਈ ਵੀ ਸਮਝ ਨਹੀਂ ਹੈ ਤੇ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਹੋਏ ਨੇ। ਪਰਨੀਤ ਕੌਰ ਹਲਕਾ ਘਨੌਰ ਦੇ ਕਾਂਗਰਸ ਇੰਚਾਰਜ ਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਦੀ ਅਗਵਾਈ ਵਿੱਚ ਰਾਜਪੁਰਾ ਦੇ ਇੱਕ ਨਿੱਜੀ ਪੈਲਸ ਵਿੱਚ ਹਲਕਾ ਘਨੌਰ ਦੀ ਹੋਈ ਕਾਂਗਰਸ ਦੀ ਇੱਕ ਮੀਟਿੰਗ ਵਿੱਚ ਭਾਗ ਲੈਣ ਪਹੁੰਚੇ ਸਨ। ਜਵਾਬ ਇਹ ਆਇਆ ਕਿ ਜਿਹੜੀ ਕਮੇਟੀ ਬੈਠਦੀ ਹੈ ਨਾ, ਜਿਹਦੇ ਅੱਗੇ ਰਿਪ੍ਰੈਜੈਂਟੇਸ਼ਨ ਜਾਂਦੀ ਹੈ, ਪਟੀਸ਼ਨ ਕਮੇਟੀ ਵਿਧਾਨ ਸਭਾ ਦੀ, ਉਹ ਆ ਕੇ ਉਹਨਾਂ ਨੇ ਮਨਜ਼ੂਰੀ ਦਿੱਤੀ ਹੈ ਕਿ ਉਹ ਆ ਕੇ ਮੌਕਾ ਦੇਖਣਗੇ ਕਿ ਲੋਕਾਂ ਨੂੰ ਤਕਲੀਫ ਕੀ ਹੈ, ਫਿਰ ਆਪਣੀ ਰਿਪੋਰਟ ਦੇਣਗੇ। ਉਹਦਾ ਡੇਟ ਹਾਲੇ ਉਹਨਾਂ ਨੇ ਦਿੱਤਾ ਨਹੀਂ, ਪਰ ਮੈਨੂੰ ਕਨਵੇ ਹੋ ਗਿਆ ਕਿਉਂਕਿ ਮੈਂ ਹੀ ਪਟੀਸ਼ਨ ਕੀਤੀ ਸੀ ਕਿ ਅਸੀਂ ਕਮੇਟੀ ਨੂੰ ਜ਼ਰੂਰ ਭੇਜਾਂਗੇ। ਇਹਨਾਂ ਨੇ ਤਾਂ ਕਰਨਾ ਹੈ ਨਹੀਂ ਕੁਛ, ਪਰ ਕਾਗਜ਼ਾਂ 'ਚ ਆ ਗਿਆ ਔਰ ਜੋ ਅਪਰੋਪ੍ਰੀਏਟ ਐਕਸ਼ਨ ਹੋਊਗਾ ਸਰਕਾਰ ਆਉਣ 'ਤੇ ਅਸੀਂ ਕਰਾਂਗੇ। ਇਹ ਆਮ ਆਦਮੀ ਪਾਰਟੀ ਨੂੰ ਆਪਣਾ ਦੇਖਣਾ ਚਾਹੀਦਾ ਹੈ, ਜਿਹੜੇ ਆਪਣੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਇਹ ਗੱਲਾਂ ਹੁੰਦੀਆਂ ਕਿਉਂ ਹੈ, ਉਹਨਾਂ ਦੇ 4 MP ਦੇ ਵਿੱਚੋਂ 2 MP ਅਲੱਗ ਕਿਉਂ ਹੋਏ, ਇਹਨਾਂ 'ਤੇ ਇਲਜ਼ਾਮ ਕੀ ਲੱਗ ਰਹੇ ਨੇ। ਇਹ ਗੱਲਾਂ ਇਹਨਾਂ ਨੂੰ ਇੰਟਰਸਪੈਕਸ਼ਨ ਕਰਨੀ ਚਾਹੀਦੀ ਹੈ, ਨਾ ਕਿ ਦੂਜਿਆਂ ਦੇ ਉੱਤੇ ਇੱਕ ਚਿੱਕੜ ਹੋ ਜਾਵੇ। ਸਿੰਧੂ ਸਾਹਿਬ ਆਪਣਾ ਮੋੜ ਖੋਲ੍ਹਣਗੇ, ਉਹਦੇ ਬਾਅਦ ਅਸੀਂ ਟਿੱਪਣੀ ਕਰਾਂਗੇ। ਰਾਜਪੁਰਾ ਤੋਂ ਭਾਰਤ ਸੂਦ ਦੀ ਰਿਪੋਰਟ, ਪੈਰੇਦਾ TV।